ਓਏ ਰਾਹ ਚ ਹੋਣੀ ਆ ਓਏ ਇੱਥੇ ਬੈਠਣਗੇ ਮੰਮੀ ਹੁਣ 10 ਮਿੰਟ ਕਹਿੰਦੇ ਥੱਕ ਗਈ ਮੈਂ ਰਸਤਾ ਵੀ ਕਾਫੀ ਆ ਧੁੱਪ ਘੱਟ ਆ ਅੱਜ ਥੋੜ੍ਹੀ ਜਿਹੀ ਠੀਕ ਆ ਮੌਸਮ ਜਿਹਾ ਮੈਂ ਜਾ ਕੇ ਪਹਿਲਾਂ ਨੰਬਰ ਲਵਾਉਂਦੀ ਹਾਂ ਮੰਮੀ ਤਾਂ ਹੌਲੀ ਹੌਲੀ ਤੁਰਿਆ ਜਾਂਦਾ ਪਿੱਛੇ ਆਉਂਦੇ ਨੇ ਅਤੇ ਨਹੀਂ ਫਿਰ ਉੱਥੇ ਨੰਬਰ ਬਹੁਤ ਜ਼ਿਆਦਾ ਲੱਗ ਜਾਂਦੇ ਨੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਸਾਰੇ ਜਾਣੇ ਵਧੀਆ ਹੋਵੋਗੇ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਵਧੀਆ ਪਰਮਾਤਮਾ ਦੀ ਕਿਰਪਾ ਦੇ ਨਾਲ ਅਤੇ ਟਾਈਮ ਹੋ ਗਿਆ ਸਵੇਰ ਦੇ 9:30 ਸਾਢੇ 9 ਹੋਣ ਵਾਲੇ 5 ਮਿੰਟ ਰਹਿ ਗਏ ਅਤੇ ਅਸੀਂ ਹੁਣ ਚੱਲੇ ਹਾਂ ਮੰਮੀ ਦੀ ਦਵਾਈ ਲੈਣ ਆਪਣੇ ਇੱਥੇ ਅੰਦਰ ਹੀ ਹੋਸਪਿਟਲ ਆ ਜਿਹੜੇ ਅੰਦਰ ਜੋਬ ਕਰਦੇ ਨੇ ਉਹਨਾਂ ਵਾਸਤੇ ਅੰਦਰ ਹੀ ਹੋਸਪਿਟਲ ਬਣਿਆ ਹੋਇਆ ਵਾ ਅਤੇ ਫ੍ਰੀ ਦਵਾਈ ਮਿਲ ਜਾਂਦੀ ਆ ਮੰਮੀ ਨੂੰ ਦਵਾਈ ਦਵਾਉਣ ਜਾਣਾ ਵਾ ਵੈਸੇ ਤਾਂ ਮੰਮੀ ਠੀਕ ਠਾਕ ਨੇ ਇੱਕ ਇਹਨਾਂ ਦੀ ਦਵਾਈ ਪੱਕੀ ਵੀ ਚੱਲਦੀ ਆ ਜਿਵੇਂ ਕਿ ਇਹਨਾਂ ਦੇ ਜਿਹੜਾ ਖਾਣਾ ਵਗੈਰਾ ਉਹ ਹਜ਼ਮ ਨਹੀਂ ਆਉਂਦਾ ਹੈਗਾ ਦਵਾਈ ਲੈ ਲੈਂਦੇ ਆ ਫਿਰ ਮਤਲਬ ਖੱਟੇ ਜਿਹੜੇ ਢਕਾਰ ਜਿਹੇ ਆਉਂਦੇ ਰਹਿੰਦੇ ਨੇ ਜਾਂ ਗੈਸ ਜਿਹੀ ਬਣ ਜਾਂਦੀ ਆ ਉਹ ਦਵਾਈ ਚੱਲਦੀ ਆ ਇੱਕ ਤਰ੍ਹਾਂ ਦੀਆਂ ਗੋਲੀਆਂ ਲੈਣੀਆਂ ਹੁੰਦੀਆਂ ਇਹਨਾਂ ਨੇ ਅਤੇ ਇਹਦੀ ਲੈ ਕੇ ਡਿਊਟੀ 'ਤੇ ਅਤੇ ਹੁਣ ਅਸੀਂ ਤੁਰ ਕੇ ਜਾਵਾਂਗੇ ਇੱਥੋਂ ਪੈਂਦਾ ਤਾਂ ਥੋੜ੍ਹਾ ਜਿਹਾ ਦੂਰ ਹੀ ਆ ਕਿਉਂਕਿ ਸਾਡੇ ਵਾਸਤੇ ਚਲੋ ਨੇੜੇ ਹੀ ਆ ਤੁਰ ਕੇ ਜਾਣ ਨੂੰ ਵੀ ਕੁਛ ਨਹੀਂ ਮੰਮੀ ਤਾਂ ਤੁਰਿਆ ਨਹੀਂ ਜਾਂਦਾ ਹੈਗਾ ਤਾਂ ਪ੍ਰੋਬਲਮ ਹੋ ਜਾਂਦੀ ਆ ਅਤੇ ਤੁਰ ਕੇ ਜਾਵਾਂਗੇ ਅਸੀਂ ਦੇਖਦੇ ਜੋ ਕਿ ਸਾਨੂੰ ਰਾਹ 'ਚ ਮਿਲ ਗਿਆ ਮੰਮੀ ਨੂੰ ਬਿਠਾ ਦੂੰਗੀ ਫਿਰ ਮੈਂ ਤੁਰ ਕੇ ਚਲੀ ਜਾਵਾਂਗੀ ਅਤੇ ਦਵਾਈ ਦਵਾ ਕੇ ਲੈ ਕੇ ਆਉਂਦੀ ਮੰਮੀ ਨੂੰ ਮੈਂ ਹੁਣ ਅਤੇ ਮੈਂ ਤਕਰੀਬਨ ਸਾਰੇ ਕੰਮ ਕੁੰਮ ਕਰ ਲਏ ਨੇ ਦੁਪਹਿਰ ਵਾਲੀ ਜਿਹੜੀ ਦਾਲ ਉਹ ਧਰਨੀ ਆ ਦਾਲ ਧਰਨੀ ਆ ਅੱਜ ਫਿਰ ਮਸਰੀ ਦੀ ਹਲਕਾ ਹੀ ਖਾਣਾ ਧਰਨਾ ਵਾ ਹਲਕੀ ਦਾਲ ਧਰਨੀ ਮਤਲਬ ਹਲਕਾ ਹੀ ਖਾਣਾ ਖਾਂਦੇ ਹਾਂ ਹੁਣ ਅਤੇ ਰਾਤ ਵਾਸਤੇ ਚਿੱਟੇ ਚਣੇ ਭਿਗੋਏ ਹੋਏ ਆ ਮੈਂ ਰਾਤ ਨੂੰ ਉਹ ਬਣਾਉਂਗੀ ਬੱਚੇ ਪਸੰਦ ਕਰਦੇ ਨੇ ਅਤੇ ਹੁਣ ਚਾਹ ਬਣਾਈ ਆ ਚਾਹ ਪੀ ਕੇ ਚੱਲਾਂਗੇ ਫਿਰ ਅੱਗੇ ਉੱਥੇ ਲੇਟ ਹੋ ਜਾਵਾਂਗੇ ਅੱਧਾ ਘੰਟਾ ਤਾਂ ਸਾਨੂੰ ਜਾਣ ਨੂੰ ਲੱਗ ਜਾਣਾ ਅੱਧਾ ਘੰਟਾ ਕਿਉਂਕਿ ਤੁਰ ਕੇ ਮੰਮੀ ਹੌਲੀ ਜਾਂਦੇ ਨੇ ਅੱਧਾ ਘੰਟਾ ਤਾਂ ਜਾਣ ਆਉਣ 'ਚ ਨਿਕਲ ਜਾਣਾ ਸਾਡਾ ਅੱਧਾ ਘੰਟਾ ਘੰਟਾ ਉੱਥੇ ਲੱਗ ਜਾਣਾ ਡਾਕਟਰ ਦੇ ਕਿਹੜੀਆਂ ਗੋਲੀਆਂ ਖਾਲੀ ਪੇਟ ਵਾਲੀਆਂ ਦਵਾਈ ਮਹੀਨੇ ਦੀ ਸੀ ਕਿ 20 ਦਿਨ ਦੀ ਸੀਗੀ ਦਵਾਈ ਮਹੀਨੇ ਦੀ ਸੀ ਨਾ 20 ਦਿਨ ਦੀ ਗੋਲੀਆਂ ਸੀ ਅੱਛਾ ਡਾਕਟਰੀਆਂ ਵੀ ਮਹੀਨੇ ਦੀਆਂ ਅੱਛਾ ਹਾਂ ਤਿੰਨ ਫੱਟੇ ਜਿਹੜੀ ਪੀਣ ਵਾਲੀ ਦਵਾਈ ਉਹ ਹੈਗੀ ਆ ਜੇ ਉਹ ਤਾਂ ਪੁਰਾਣੀ ਮੁੱਕੀ ਹੈ ਹਾਂ ਉਹ ਸਾਂਭ ਕੇ ਰੱਖ ਲਈ ਸੀ ਕਈ ਕਈ ਲੋਕ ਸ਼ੀਸ਼ੀਆਂ ਦੀ ਲੋੜ ਪੈਂਦੀ ਹੈ ਪਤਾ ਨਹੀਂ ਕਿੰਨਾ ਚਿਰ ਮੰਮੀ ਨੂੰ ਹੁਣ ਫੇਰ ਇੱਥੋਂ ਫੋਨ ਆ ਗਿਆ ਸੀ ਨਾ ਮਾਮਾ ਜੀ ਦਾ ਮਹੀਨੇ ਦੀ ਕਹਾਂਗੇ ਵੀ ਮਹੀਨੇ ਦੇ ਹਾਂ ਮਹੀਨੇ ਦੀ ਲਿਖਾ ਲਿਓ ਉਹਨੂੰ ਕਹਿ ਦੇ ਵੀ ਮੈਂ ਜਾਣਾ ਵਾ ਜਿਹੜੀ ਸਾਡੇ ਮਾਮੀ ਜੀ ਆ ਭਵਾਨੀਗੜ੍ਹ ਉਹਨੇ ਜਾਣਾ ਵਾ ਹੇਮਕੁੰਟ ਸਾਹਿਬ ਤੇ ਮੰਮੀ ਨੇ ਉੱਥੇ ਜਾਣਾ ਮਾਮਾ ਜੀ ਕੋਲੇ ਮਾਮਾ ਜੀ ਥੋੜੇ ਜਿਹੇ ਬਿਮਾਰ ਰਹਿੰਦੇ ਨੇ ਵੱਟ ਚ ਚਾਹ ਪੀਣ ਲੱਗ ਗਏ ਮੰਮੀ ਉੱਥੇ ਮਾਮਾ ਜੀ ਕੋਲ ਰਹਿਣਗੇ ਫਿਰ ਉਹਨਾਂ ਟਾਈਮ ਫਿਰ ਉਹਨਾਂ ਨੇ ਹੇਮਕੁੰਟ ਸਾਹਿਬ ਜਾਣਾ ਫਿਰ ਉਹਨਾਂ ਨੇ ਹਜ਼ੂਰ ਸਾਹਿਬ ਜਾਣਾ ਇਸ ਤੋਂ ਬਾਅਦ ਤੇ ਤਾਂ ਕਰਕੇ ਹੁਣ ਦਵਾਈ ਮਹੀਨੇ ਦੀ ਲੈ ਕੇ ਆਉਣਗੇ ਇਹ ਮੰਮੀ ਕਰੀਮ ਲਾਉਂਦੇ ਨੇ ਹੁਣ ਖੁਸ਼ਕੀ ਹੋ ਜਾਂਦੀ ਹੈ ਐਕੜ ਜਾਂਦਾ ਮੇਰੀ ਭਰਜਾਈ ਨੇ ਜਾਣਾ ਹੇਮਕੁੰਟ ਸਾਹਿਬ ਉਹ ਬਹੁਤ ਸਾਲ ਦੀ ਜਾਂਦੀ ਹੈ 22-23 ਸਾਲ ਹੋ ਗਏ ਹਰੇਕ ਸਾਲ ਜਾਂਦੀ ਹੈ ਜਥਾ ਬਣਾ ਲੈਂਦੀ ਹੈ ਗੱਡੀ ਕਰ ਲੈਂਦੀ ਹੈ ਅੱਗੇ ਤਾਂ ਭਰਾ ਵੀ ਜਾਂਦਾ ਸੀ ਉਹ ਬਿਮਾਰ ਹੈ ਹੁਣ ਫਿਰ ਉਹ ਜਥੇ ਨਾਲ ਹੀ ਜਾਊਗੀ ਅਸੀਂ ਭਾਈ ਕੋਲ ਰਹਾਂਗੇ ਕੌਣ ਕੌਣ ਰਹੋਗੇ ਇੱਕੋ ਦੀ ਮੰਮੀ ਰਹੂਗੀ ਭਾਬੀ ਦੀ ਇੱਕ ਤੁਸੀਂ ਹਾਂ ਦੋਏ ਜਣੀਆਂ ਰਹਾਂਗੇ ਦੋਏ ਇੱਕੋ ਉਮਰ ਦੀਆਂ ਸਾਲ ਕੁ ਵੱਡੀ ਆ ਉਹ ਮੈਂ ਤਾਂ ਫਿਰ ਹਜ਼ੂਰ ਸਾਹਿਬ ਜਾਣਾ ਮਾਮੀ ਨੇ ਬਾਅਦ ਚੋਂ
ਉਦੋਂ ਬਾਅਦ ਜਾਣਾ ਹੈ ਜੂਨ 'ਚ ਜਾਣਾ ਹੈ ਹਜ਼ੂਰ ਸਾਹਿਬ ਬਸ 2 ਮਹੀਨੇ ਦੀ ਨਿਸ਼ਾ ਸੈਰ ਸਪਾਟਾ ਆ ਹੁਣ ਉੱਥੇ ਡਾਕਟਰ ਦੇ ਮੁੰਡੇ ਦਾ ਵਿਆਹ ਹੈ ਜਿਹੜਾ ਉਹਦਾ ਦੋਸਤ ਹੈ ਚੱਲੇ ਹੁਣ ਤੁਰ ਪਏ ਘਰੋਂ ਨਿਕਲੇ ਧੁੱਪ ਘੱਟ ਆ ਥੋੜੀ ਜੀ ਠੀਕ ਆ ਮੌਸਮ ਜਿਹਾ ਸਾਰੇ ਅੰਦਰੋਂ ਅੰਦਰ ਹੀ ਫਿਰਦੇ ਨੇ ਕੋਈ ਨਹੀਂ ਬਾਹਰ ਹੈਗਾ ਬੈਂਚ ਜੇ ਬਣੇ ਹੋਏ ਇੱਥੇ ਬੈਠਣਗੇ ਮੰਮੀ ਹੁਣ 10 ਕੁ ਮਿੰਟ ਕਹਿੰਦੇ ਥੱਕ ਗਈ ਮੈਂ ਪਰ ਸ਼ਾਮ ਲੱਗਦਾ ਰਸਤਾ ਵੀ ਕਾਫੀ ਆ ਸਾਹਮਣੇ ਪਿੱਛੇ ਕੁਆਟਰ ਸਾਰੇ ਅੰਦਰੋਂ ਅੰਦਰ ਹੀ ਬੈਠੇ ਆ ਬਾਹਰ ਕੋਈ ਨਹੀਂ ਹੈਗਾ ਫਿਰ ਉੱਥੇ ਨੰਬਰ ਬਹੁਤ ਲੱਗ ਜਾਂਦੇ ਆ ਨੰਬਰ ਬਹੁਤ ਲੱਗ ਜਾਂਦੇ ਆ ਹਾਂਜੀ ਇਹ ਸਾਹਮਣੇ ਇੱਧਰ ਹੀ ਆ ਗਿਆ ਹੋਸਪਿਟਲ ਥੋੜ੍ਹਾ ਹੀ ਦੂਰ ਰਹਿ ਗਿਆ ਹੁਣ ਤਾਂ ਇੱਧਰ ਹਾਕੀ ਦਾ ਗਰਾਊਂਡ ਜਿਹੜੀ ਆਪਣੀ ਹਾਕੀ ਦੀ ਟੀਮ ਹੈ ਇੰਡੀਆ ਦੀ ਉਹਦੇ ਵਿੱਚ ਇੱਥੋਂ ਗਏ ਹੋਏ ਨੇ ਮੁੰਡੇ ਖੇਡਦੇ ਨੇ ਸਾਹਮਣੇ ਆ ਗਿਆ ਹੋਸਪਿਟਲ ਬਸ ਹਾਂਜੀ ਇਹ ਸਾਹਮਣੇ ਆ ਗਿਆ ਹੋਸਪਿਟਲ ਲਿਖਿਆ ਹੋਇਆ ਲਾਲਾ ਲਾਜਪਤ ਰਾਏ ਹਸਪਤਾਲ ਲਿਖਿਆ ਹੋਇਆ ਤੋ ਐਂਟਰ ਹੋ ਜਾਵਾਂਗੇ ਬਸ ਲਓ ਜੀ ਆ ਗਏ ਆਪਾਂ ਅੰਦਰ ਮੈਂ ਜਾ ਕੇ ਪਹਿਲਾਂ ਨੰਬਰ ਲਵਾਉਂਦੀ ਹਾਂ ਮੰਮੀ ਤਾਂ ਹੌਲੀ ਹੌਲੀ ਤੁਰਿਆ ਜਾਂਦਾ ਪਿੱਛੇ ਆਉਂਦੇ ਨੇ ਅਤੇ ਨਹੀਂ ਵੀ ਉੱਥੇ ਨੰਬਰ ਬਹੁਤ ਜ਼ਿਆਦਾ ਲੱਗ ਜਾਂਦੇ ਨੇ ਉਹਨਾਂ ਹੀ ਟਾਈਮ ਲੱਗ ਜਾਣਾ ਕੋਈ ਘਰ ਜਾ ਕੇ ਫਿਰ ਦੁਪਹਿਰ ਦੀ ਰੋਟੀ ਸਬਜ਼ੀ ਵੀ ਬਣਾਉਣੀ ਆ ਸਰਦਾਰ ਸਾਹਿਬ ਜੀ ਨੇ ਰੋਟੀ ਖਾਣ ਆਉਣਾ ਤਾਂ ਕਰਕੇ ਮੈਂ ਛੇਤੀ ਛੇਤੀ ਜਾ ਰਹੀ ਹਾਂ ਅੱਗੇ ਅੱਗੇ ਜਾਓ ਤਾਂ ਕੋਈ ਹੈ ਨੀ ਦੇਖੋ ਤਾਂ ਨੰਬਰ ਲੱਗ ਗਿਆ ਡਾਕਟਰ ਕੋਲੇ ਲਓ ਜੀ ਦਵਾਈ ਮਿਲ ਗਈ ਸਾਨੂੰ ਦਵਾਈ ਲੈ ਕੇ ਅਸੀਂ ਹੁਣ ਚੱਲੇ ਵਾਪਸ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਛਾਂ ਆ ਥੋੜ੍ਹੇ ਜਿਹੇ ਬੱਦਲ ਹੋ ਗਿਆ ਧੁੱਪ ਜੀ ਘੱਟ ਗਈ ਅਤੇ ਦਵਾਈ ਸਾਨੂੰ ਜਲਦੀ ਮਿਲ ਗਈ ਕਿਉਂਕਿ ਡਾਕਟਰ ਕਈ ਡਾਕਟਰ ਨੇ ਇੱਥੇ ਅਤੇ ਮੈਂ ਕਿਹਾ ਵੀ ਜਿਹਦੇ ਕੋਲ ਘੱਟ ਨੇ ਉਹਦੇ ਕੋਲ ਨੰਬਰ ਲਾ ਦਿਓ ਸਾਨੂੰ ਤਾਂ ਪਤਾ ਵੀ ਜਿਹੜੀ ਦਵਾਈ ਚੱਲਦੀ ਆ ਉਹੀ ਦੇਣੀ ਹੁੰਦੀ ਆ ਉਹੀ ਲਿਖਣੀ ਹੁੰਦੀ ਆ ਜਿਹਦੇ ਕੋਲ ਘੱਟ ਸੀਗੇ ਅਸੀਂ ਉਹਦੇ ਕੋਲ ਨੰਬਰ ਲਵਾ ਲਿਆ ਨੰਬਰ ਸਾਡਾ ਜਲਦੀ ਆ ਗਿਆ ਲਓ ਜੀ ਦਵਾਈ ਲੈ ਆਉਂਦੀ ਹੁਣ ਮੈਂ ਤਰਨ ਲੱਗੀ ਹਾਂ ਦਾਲ ਕਰੂੰਗੀ ਮੈਂ ਅੱਜ ਮੂੰਗੀ ਪੂਰੀ ਮੂੰਗੀ ਜੀ ਮੂੰਗੀ ਬਸਰੀ ਜਿਹੜੀ ਹੁੰਦੀ ਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਡਾਕਟਰ ਕੀ ਕਹਿੰਦਾ ਫਿਰ ਕਹਿੰਦੇ
ਡਾਕਟਰ ਨੇ ਤਾਂ ਕੁਛ ਕਹਿਣਾ ਹੀ ਨਹੀਂ ਸੀ, ਕਿਉਂਕਿ ਦਵਾਈ ਤੇ ਬਿੱਲੜੀ ਪਹਿਲਾਂ ਚੱਲਦੀ ਆ ਉਹੀ ਲੈਤੀ ਉਹਨੇ ਦੇਖ ਕੇ। ਅੱਛਾ, ਦਵਾਈ ਤਾਂ ਪੱਕੀ ਵੀ ਚੱਲਦੀ ਆ। ਕਿੰਨਾ ਟਾਈਮ ਲੱਗ ਗਿਆ? ਡਾਕਟਰ ਕੋਲ ਟਾਈਮ ਨਹੀਂ ਲੱਗਿਆ ਹੈਗਾ, ਨਵੇਂ ਡਾਕਟਰ ਕੋਲ ਗਏ ਸੀ ਅਸੀਂ ਕਿਸੇ ਕੋਲ 30 ਨੰਬਰ ਕਮਰੇ 'ਚ। ਤੇ ਪਹਿਲਾਂ ਕਿਹਾ ਵੀ ਸ਼ਿਫਾ ਡਾਕਟਰ ਕੋਲ ਲਾ ਦਿਓ, ਕਹਿੰਦਾ ਉਹਦੇ ਕੋਲ ਤਾਂ ਟਾਈਮ ਲੱਗੂਗਾ ਹਜੇ ਫਿਰ। ਓਕੇ, ਮੈਂ ਕਿਹਾ ਜਿਹਦੇ ਕੋਲ ਕੋਈ ਨਹੀਂ ਹੈਗਾ ਉਹਦੇ ਕੋਲ ਲਾ ਦੇ, ਦਵਾਈ ਲਿਖਾਉਣੀ ਹੋਈ ਆ। ਪੈਦਲ ਗਏ? ਪੈਦਲ ਆਇਆ ਅੱਜ ਫਿਰ? ਤੁਰ ਕੇ ਗਏ ਆ, ਤਾਂ ਟਾਈਮ ਲੱਗ ਗਿਆ। ਜਦੋਂ ਅਸੀਂ ਆਏ ਬੱਦਲ ਸੀਗੇ। ਚੱਲ ਵਧੀਆ ਰਹੇਗਾ ਫਿਰ ਤਾਂ। ਇੱਕ ਮੰਮੀ ਤੋਂ ਹੌਲੀ ਤੁਰਿਆ ਜਾਂਦਾ ਨਾ, ਚੱਕ ਲਿਆ ਬੈਟ ਬਾਲ। ਹੈ ਹੋਰ ਕਹਿੰਦਾ ਫਿਰ ਠੀਕ ਹੋ ਗਿਆ ਹੁਣ ਦੁਖਣਾ ਹਟ ਗਿਆ? ਪਹਿਲਾਂ ਦੁਖਿਆ ਬਹੁਤ ਹੈ। ਮੰਨ ਲਿਆ ਸੀ ਮੈਂ ਦੁਪਹਿਰੇ, ਦੁਖਦਾ ਸੀ, ਮੰਨ ਕੇ ਪੈ ਗਈ ਫਿਰ ਮੈਂ। ਇਹ ਦੁਖਦਾ ਕਾਹਤੋਂ ਸੀ? ਪਤਾ ਹੀ ਨਹੀਂ, ਮੌਸਮ ਫਿਰ ਖਰਾਬ ਹੋ ਗਿਆ, ਮੀਂਹ ਆਊਗਾ ਨਾ। ਹੋਰ ਘੱਟਾ ਜਿਹਾ ਚੜਿਆ ਪਿਆ ਨਾ, ਰੋਜ਼ ਦਾ ਹੀ ਕੰਮ ਹੋ ਗਿਆ। ਘੱਟਾ ਜਿਹਾ ਚੜ ਗਿਆ ਅੱਜ ਤਾਂ ਬਹੁਤ ਜ਼ਿਆਦਾ, ਗੁੰਮ ਜਿਹਾ ਪਿਆ ਪਿਆ ਅੱਜ ਤਾਂ। ਤੂੰ ਕੱਲਾ ਕੀ ਕਰੇਗਾ, ਬਹਿ ਜਾ ਟਿੱਕੇ। ਤੁਸੀਂ ਆਵੋਗੇ? ਮੈਂ ਨਹੀਂ ਖੇਡਣਾ ਹੈਗਾ ਅੱਜ। ਸਾਹ ਚੜ ਗਿਆ, ਗੇੜੇ ਲਾ ਕੇ ਹਟਿਆ, ਹੁਣ ਭੱਜ ਕੇ ਦੁਬਾਰਾ ਲਾਉਂਦੇ ਹਾਂ। ਇਹਦਾ ਵੇਟ ਬਹੁਤ ਘੱਟਦਾ। ਬਸ ਬਸ ਸਾਹ ਬਹੁਤ ਚੜਿਆ। ਹਾਂਜੀ ਮਾਂ ਵੀਰ ਚੌਲ ਮੰਗੀ ਜਾਂਦਾ, ਕਹਿੰਦਾ ਰਾਜਮਾਂਹ ਬਣਾਏ ਨੇ ਚੌਲ ਖਾਣੇ ਆ, ਕਹਿੰਦਾ ਤੇ ਹੁਣ ਪੜ ਰਿਹਾ ਬੈਠਾ। ਇਹ ਚੌਲ ਇਹਨੂੰ ਸਵਾਦ ਲੱਗਦੇ ਹੈਗੇ, ਕੁਲਜਿੰਦਰ ਪਾਠ ਕਰ ਰਹੀ ਹੈ, ਮੱਛਰ ਕਰਕੇ ਮੂੰਹ ਢੱਕਿਆ ਹੋਇਆ ਇਹਨੇ, ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਬਾਹਰੇ। ਅੰਦਰ ਬਹਿ ਜਾ ਕੇ, ਅਸੀਂ ਬਿਮਾਰ ਬਮੂਰ ਨਾ ਹੋ ਜਾਓ। ਅਤੇ ਮੈਂ ਜਾਂਦਾ ਚੌਲ ਲੈਣ, ਹੁਣ ਪਿੱਛੇ ਦੁਕਾਨ ਆਉਂ ਤਾਂ ਪਰ ਸਾਈਕਲ 'ਤੇ ਚਲਾ ਜਾਊਂਗਾ, ਛੇਤੀ ਆ ਜਾਊਂਗਾ ਥੋੜ੍ਹਾ ਜਿਹਾ। ਹੋਰ ਲੈ ਕੇ ਆਉਣਾ? ਇਕੱਲੇ ਚੌਲ ਹੀ ਆ ਬਸ, ਕੋਈ ਹੋਰ ਵੀ ਕਹਿ ਰਹੇ ਸੀਗੇ ਤੁਸੀਂ? ਬਸ ਲਿਆ ਸਾਈਕਲ 'ਤੇ, ਕੱਲ੍ਹ ਨਹੀਂ ਮੈਂ ਆ ਕੇ ਲਿਖਾ ਕੇ ਦੇਖਣਾ, ਹੁਣ ਸਾਰਾ ਟਾਈਮ ਹੋ ਗਿਆ ਤੇਰਾ ਪੂਰਾ। ਠੀਕ ਆ, ਚੌਲ ਲੈ ਆਇਆ ਸੀਗਾ ਅਤੇ ਉੱਥੇ ਮੇੜੀ ਸੀ ਦੁਕਾਨ 'ਤੇ, ਇਸ ਕਰਕੇ ਮੈਂ ਉੱਥੇ ਵਲੌਗ ਬਣਾਇਆ ਨਹੀਂ ਹੈਗਾ। ਚੌਲ ਬਣਾ ਲਏ ਜੀ, ਹੁਣ ਲਿਆਇਆ ਸੀ ਜਿਹੜੇ ਮੈਂ ਬਾਜ਼ਾਰੋਂ, ਅਤੇ ਉਹਦਾ ਸਬਜ਼ੀ ਬਣੀ ਹੋਈ ਹੈਗੀ ਚਿੱਟੇ ਛੋਲਿਆਂ ਦੀ, ਇਹ ਵੀ ਸਵਾਦ ਆ, ਮੈਂ ਪਾ ਕੇ ਖਾਊਂਗਾ ਛੋਲੇ ਚਿੱਟੇ।
ਕੀ ਪਾ ਲਿਆ ਵਿੱਚ? ਸੌਸ ਪਾ ਲਿਆ ਥੋੜੀ ਜਿਹੀ ਪਾਈ। ਚੌਲਾਂ ਦਾ ਕੀ ਟੇਸਟ ਪਤਾ ਲੱਗੂਗਾ? ਥੋੜੀ ਜਿਹੀ ਪਾਇਆ। ਥੋੜਾ ਕਿੱਥੇ ਆ? ਚਲੋ ਠੀਕ ਆ, ਮਹਾਂਵੀਰ ਪਾਉਣ ਲੱਗਾ ਜੀ, ਫਿਰ ਰੱਖਦੇ ਨੇ ਤਾਂ ਕੀ ਹੋ ਗਿਆ। ਚੱਕਲਾ ਚੱਕਲਾ ਪਾ ਥੋੜਾ ਜਿਹਾ, ਹੁਣ ਫਿਰ ਰੋਟੀ ਪਾਣੀ ਖਾ ਕੇ ਨਾ ਪੜ੍ਹਾਵਾਂਗੇ ਜਵਾਕਾਂ ਨੂੰ। ਅਗਲੀ ਵੀਡੀਓ 'ਚ ਮਿਲਦੇ ਆ ਫਿਰ ਕੱਲ੍ਹ ਨੂੰ।